For more updates, subscribe our TV channel. You can also contact us for any kind of advertisement. Our contact number is 700-9292-654. You can also mail us at rtvnews87@gmail.com. ਉੱਥੇ ਸਾਡਾ ਬ੍ਰਦਰ ਸੀਗਾ ਜੀ, ਉਹ ਦੋ ਬ੍ਰਦਰ ਆ ਸਾਡੇ ਉੱਥੇ ਰਹਿੰਦੇ, ਫੈਮਲੀਆਂ ਵੀ ਉਹਨਾਂ ਦੀਆਂ ਨਾਲ ਆ, ਅਤੇ ਕੰਮ ਵੀ ਦੋਨੋਂ ਇੱਕੋ ਜਗ੍ਹਾ ਕਰਦੇ ਸੀਗੇ, ਇੱਕੋ ਮਾਲਕ ਦੇ ਕੋਲ, ਅਤੇ ਉੱਥੇ ਸਵੇਰੇ ਮਿਲਿਆ ਵੀ ਆ ਵੱਡੇ ਬ੍ਰਦਰ ਨੂੰ, ਕੋਈ ਇੱਦਾਂ ਦੀ ਗੱਲ ਨਹੀਂ ਸੀਗੀ, ਬਸ ਸਾਨੂੰ ਅਚਾਨਕ ਹੀ ਬਸ ਫੋਨ ਆਇਆ ਗਿਆ, ਮਤਲਬ ਉਹਨਾਂ ਨੇ ਇੱਦਾਂ ਦੋਨੋਂ ਹਸਬੈਂਡ ਵਾਈਫ ਨੇ ਸੁਸਾਈਡ ਕਰ ਲਈ ਆ, ਅਤੇ ਸਾਨੂੰ ਕੋਈ ਸਮਝ ਨਹੀਂ ਆ ਰਹੀ ਗੱਲ ਦੀ ਵੀ ਕੀ ਕਾਰਨ ਹੋਇਆ ਜਾਂ ਕਿਉਂ ਇਸ ਤਰ੍ਹਾਂ ਹੋਇਆ। ਅਜੇ ਡੇਢ ਕੁ ਮਹੀਨਾ ਹੋਇਆ ਆ ਉਹ ਇੱਥੇ ਪਿੰਡ ਛੁੱਟੀ ਆਇਆ ਸੀਗਾ, ਸਾਨੂੰ ਮਿਲ ਕੇ ਗਿਆ, ਸਾਰਿਆਂ ਨੂੰ ਬਿਲਕੁਲ ਹੱਸਦਾ ਖੇਡਦਾ ਗਿਆ, ਪੂਰੇ ਪਰਿਵਾਰ ਦੇ ਵਿੱਚ ਬੜੀ ਖੁਸ਼ੀ ਸੀਗੀ। ਅਤੇ ਘਰ ਦੇ ਵਿੱਚ ਵਿਆਹ ਰੱਖਿਆ ਹੋਇਆ ਸੀ, ਅਤੇ ਅਸੀਂ ਇੱਕ ਭਤੀਜੀ ਸਾਡੀ ਦਾ ਵਿਆਹ ਆ, ਅਤੇ ਕੋਈ ਅਚਾਨਕ ਹੀ ਬਸ ਸਾਨੂੰ ਸਮਝ ਨਹੀਂ ਆ ਰਹੀ ਵੀ ਮਤਲਬ ਇਹ ਕਾਰਨ ਹੋਇਆ ਤਾਂ ਹੋਇਆ ਕੀ ਹੈ, ਬੜੇ ਮਤਲਬ ਬਹੁਤ ਇਸ ਗੱਲ ਦਾ ਦੁੱਖ ਆ। ਅਜੇ ਬਾਕੀ ਉੱਧਰ ਫੋਨ ਫਾਨ ਕਰਦੇ ਹਾਂ ਤਾਂ ਅਜੇ ਪੁਲਿਸ ਕੁਛ ਦੱਸਦੀ ਨਹੀਂ ਹੈਗੀ, ਬਾਕੀ ਪੁਲਿਸ ਜੋ ਵੀ ਹੈਗੀ ਆ ਕੋਈ ਉਹਨਾਂ ਦੀ ਸਮਝ ਵਿੱਚ ਆਊਗਾ ਫਿਰ ਉਹ ਸਾਨੂੰ ਦੱਸਣਗੇ ਤਾਂ ਪਤਾ ਲੱਗੂਗਾ ਜੀ। ਕਿਸ ਤਰ੍ਹਾਂ ਪਤਾ ਲੱਗਿਆ? ਸਾਨੂੰ ਫੋਨ ਆਇਆ ਜੀ ਵੱਡੇ ਜਿਹੜਾ ਉਹਨੂੰ ਉਹ ਤੋਂ ਵੱਡਾ ਜਿਹੜਾ ਆ ਬ੍ਰਦਰ ਸਾਡਾ ਉੱਥੇ ਰਹਿੰਦਾ, ਉਹਨਾਂ ਦਾ ਫੋਨ ਆਇਆ ਸੀ ਸਾਨੂੰ। ਕਿੰਨੀ ਦੇਰ ਤੋਂ ਉੱਥੇ ਗਏ ਹੋਏ? ਉਹ ਉੱਥੋਂ 8-9 ਸਾਲ 'ਤੇ ਗਏ ਸੀ, ਜ਼ਿਆਦਾ ਹੀ ਹੋ ਗਿਆ, 10-11 ਸਾਲ ਹੋ ਗਏ ਜੀ। ਅਤੇ ਕੀ ਕੰਮ ਕਰਦੇ ਸੀ? ਉੱਥੇ ਫਾਰਮ ਦੇ ਵਿੱਚ ਖੇਤੀ ਦਾ ਹੀ ਕੰਮ ਕਰਦੇ ਸੀ ਜੀ। ਹਾਂਜੀ ਸੁਣਿਆ ਹੀ ਆ ਜੀ, ਹੁਣ ਸਾਨੂੰ ਮਤਲਬ ਬੱਚੀ ਉਹਨਾਂ ਨੇ ਪੁਲਿਸ ਵਾਲਿਆਂ ਨੇ ਲੈ ਲਈ ਸੀ ਆਪਣੀ ਕਸਟੱਡੀ ਦੇ ਵਿੱਚ, ਅਤੇ ਹੁਣ ਬੱਚੀ ਸਾਨੂੰ ਮਿਲੇਗੀ ਤਾਂ ਫਿਰ ਪਤਾ ਲੱਗੇਗਾ ਜੀ ਕੀ ਕਾਰਨ ਆ, ਜਾਂ ਬੱਚੀ ਕੁਝ ਦੱਸ ਸਕੇ ਕਿ ਕੀ ਕਾਰਨ ਹੋਇਆ ਜਾਂ ਕਿੱਦਾਂ ਗੱਲ ਹੋਈ ਆ। ਕਿਹੜੀ ਕੰਟਰੀ? ਇਟਲੀ ਵਿੱਚ ਸੀਗੇ ਜੀ, ਮਿਲਾਨੋ।